ਕਵਿਤਾ ਹੈ ਫੁੱਲ। ਫੁੱਲ ਹੈ ਜਿਹੜਾ ਉਹ ਹਰੇਕ ਦੇ ਮਨ ਦੀ ਸਾਡੀ ਹੁੰਦੀ ਹੈ ਵੀ ਫੁੱਲ ਸੋਹਣਾ ਦੇਖਿਆ ਨਹੀਂ ਸਾਡਾ ਦਿਲ ਕਰਦਾ ਵੀ ਇਹਨੂੰ ਤੋੜ ਲਈਏ ਆਪਣੇ ਕੋਲ ਰੱਖ ਲਈਏ। ਉਹਦੇ ਬਾਰੇ ਫੁੱਲ ਕੀ ਕਹਿੰਦਾ ਉਹਦੇ ਬਾਰੇ ਲਿਖਿਆ, ਨਾ ਘੋੜੀ ਨਾ ਤੋੜੀ ਮੈਨੂੰ, ਨਾ ਤੋੜੀ ਨਾ ਤੋੜੀ ਮੈਨੂੰ, ਮੈਂ ਮਹਿਕਾਂ ਪਿਆ ਖੰਡਾਵਾਂ, ਟਾਹਣੀ ਦੇ ਗੜ ਲੱਗ ਕੇ ਮੈਂ ਬਸ ਰਹਿਣਾ ਚਾਹਾਂ। ਨਾ ਖੁਸ਼ਬੂ ਨਾ ਰੰਗ ਰਹਿਣਾ, ਨਾ ਖੁਸ਼ਬੂ ਨਾ ਰੰਗ ਰਹਿਣਾ, ਕਿਉਂ ਬੂਟੇ ਨਾਲੋਂ ਵਿਛੋੜੇ, ਟਾਹਣੀ ਨਾਲੋਂ ਟੁੱਟਣ ਮਗਰੋਂ ਪਲ ਛਿਣ ਵਿੱਚ ਮੁਰਝਾਵਾਂ। ਮੈਂ ਬਸ ਤੇਰੇ ਲਈ ਹੀ ਖਿੜਿਆ, ਫੁੱਲ ਕਹਿ ਰਿਹਾ ਬੰਦੇ ਨੂੰ ਕਹਿ ਰਿਹਾ, ਮੈਂ ਬਸ ਤੇਰੇ ਲਈ ਹੀ ਖਿੜਿਆ, ਕਿਉਂ ਤੂੰ ਭਟਕਿਆ ਫਿਰਦਾ, ਨਜ਼ਰ ਕਰਕੇ ਮੈਨੂੰ ਤੱਕ ਲੈ, ਮੈਂ ਪਿਆ ਤਰਲੇ ਪਾਵਾਂ। ਕੁਦਰਤ ਨਾਲੋਂ ਮੋਹ ਤੋੜ ਕੇ, ਕੁਦਰਤ ਨਾਲੋਂ ਮੋਹ ਤੋੜ ਕੇ ਤੇਰਾ ਕੁਛ ਨਹੀਂ ਰਹਿਣਾ, ਕੁਦਰਤ ਨਾਲੋਂ ਮੋਹ ਤੋੜ ਕੇ ਤੇਰਾ ਕੁਛ ਨਹੀਂ ਰਹਿਣਾ, ਮੁੜਿਆ ਜੇ ਤੂੰ ਜੀਣਾ ਚਾਹੁੰਦਾ ਸੌ ਦੀ ਇੱਕ ਸੁਣਾਵਾਂ, ਸੌ ਦੀ ਇੱਕ ਸੁਣਾਵਾਂ, ਹੋਰ ਚਿਰੀਏ ਜ਼ਿੰਦਗੀ ਭਾਵੇਂ। ਖੁਦ ਕਹਿ ਰਿਹਾ ਵੀ ਮੇਰੀ ਜ਼ਿੰਦਗੀ ਹੈ ਜਿਹੜੀ ਹੋਰ ਚਿਰੀ ਹੈ, ਬਹੁਤ ਥੋੜ੍ਹੇ ਟਾਈਮ ਵਾਸਤੇ ਕਹਿੰਦਾ, ਹੋਰ ਚਿੜੀਏ ਸੋਰੀ ਹੋਰ ਚਿੜੀਏ ਜ਼ਿੰਦਗੀ ਭਾਵੇਂ, ਪਰ ਜੀ ਨਾ ਦਿਲ ਭਰ ਕੇ, ਹਸਰਤ ਇਹ ਅਨੁੱਖੀ ਮੇਰੀ, ਬਸ ਟਹਿਕ ਦਿਆ ਚੜ ਜਾਵਾਂ, ਬਸ